हाँ जी, सत श्रीकाल जी सारों। मैं गुरवीर सिंह अज नवी वीडियो लैके आ गया। अज की वीडियो कुछ खास हो जाएगी क्योंकि अज तो सब तो पहला मैं अपने आप भाई लवप्रीत सिंह भाई अभी 5 साल बाद टक्करे अज। हाँ जी, सत श्रीकाल जी सारों। मैं गुरवीर सिंह अज नवी वीडियो लैके आया थोड़े सामने। अज ही अज की वीडियो कुछ खास होगी क्योंकि अज आप युवराज सिंह भाई है साढ़े। सत श्रीकाल जी, स्वागत है ताडा अज्ज दे चैनल साढ़े चैनल पर। अभी 5 साल बाद टक्करे अज तो वधिया रहा था, खा पी के हटिया हूँ तो सोचा वीडियो बना लीए क्योंकि भाई ट्रक चलाउंदे आ। आप सोचा क्यों ना दसाया जाए सारे कि ट्रक वाला लाइसेंस कितना बनता कि जिंदगी होंगी ट्रक की। तो बस उही तुहानू दसदे आ, चलो चलदे आ जी अगे। पहले तो मैं तुहानू दस दिना जी जिदा गड्डी का सारा की हिसाब हुंदा, कोई गड्डी का लाइसेंस बना के फिर दूजा बनता ट्रक का। पहला तो जो तुहाडा इंडिया तो हैगा लाइसेंस बनिया बहुत वधिया गल आ क्योंकि एक्सपीरियंस पै जांदा इत्थे आ के, साल 2 साल का एक्सपीरियंस तत्त होगा तो तुहाडा बहुत आराम नाल सीधा जी बन सकता है। हुण 3 तरह के पहले गड्डी वाले लाइसेंस हुंदे आ, G1, G2, G1 हुंदा जिदा इंडिया लर्निंग लाइसेंस हुंदा सीगा, हुण उह मेरा बनिया होया आ। हुण मैं भी G2 देना उहदा अगे आ के, तो उह भी मैं वीडियो पाऊंगा अपनी मैं किदा सारा लाइसेंस बनाया। तो पहले गड्डी का G1 बना के तुसीं इत्थे आ के फिर अपना साल बाद G2 दे सकते हैं। तो जे तुहाडा होवे गड्डी वाला इंडिया तो बनया हो फिर तुसीं आउंदे ही अपना G2 दे सकते हैं, G1 तो बाद च नाल ही। तो यह हो गया, तो फिर G2 जो बन जाता है, G1 हो गया लर्निंग, G2 हो गया आप लोकल गड्डी चला सकते हैं। तो बाद चो आउंदा G ना आप हाईवे बना सकते, हाईवे ते गड्डी चला सकते। तो उस तो बाद चो फिर आप सारा प्रोसैस शुरू होंगे ट्रक वाला। तो हुण आप भाई दसूंगे अपना ट्रक वाला लाइसेंस कितना बनता भाई, दस्सियो G2 तो बाद जिदा की करना पैंदा आपां नूं। G2 तो बाद मैं बनाया सी लाइसेंस अलबर्टा तो, ते अलबर्टा मतलब उत्थे दा क्लास 5-7 इदां हुंदे लाइसेंस, ते उत्थे मतलब क्लास 5 तो बाद जिदा इत्थे जिहड़ा जी लाइसेंस हुंदा आ, हां जी, उस तों बाद एयर ब्रेक करनी पैंदी आ, ते उहनूं उत्थे क्यू कहिंदे आ, इत्थे मेरे ख्याल डी कहिंदे आ जी, एजेड कहिंदे आ इत्थे एजेड। ट्रैक्टर ट्रेलर जो अच्छा, क्योंकि ट्रक एंडोर्समेंट हुंदी आ ना, तां करके फिर लाजमी आ, उहदे तों बिना चला भी नहीं सकदे ते चलना भी नहीं। ओके ओके ओके, हुण देखो मतलब तुहाडे कहण दा भावा जी तों बाद च आपां एयर ब्रेक ले के ना आपां एजेड दे सकदे आ ना, उसने ते एजेड बना गया ना आपां। एजेड च की हुंदा? एजेड विच उह तुहानूं सिखाउंदे आ वी इत्थे मैं तां अलबर्टा तों लिया सी, उत्थे थोड़ा जिहा औखा जिहा लाइसेंस लैणा। अच्छा, तुसीं अलबर्टा तों लिया जी? हां, उत्थे मैनुअल ते देणा पैंदा टेस्ट, इत्थे मिलदा ऑटोमैटिक ते आ ओंटारियो ते। ओके, ते ਉੱਥੇ ਲੰਮਾ ਪ੍ਰੋਸੈਸ ਹੈ, ਥੋੜਾ ਜਿਹਾ 3-4 ਮਹੀਨੇ ਲੱਗ ਜਾਂਦੇ ਆ। ਹਾਂਜੀ, ਤੇ ਇੱਥੇ ਤਾਂ ਮੈਨੂੰ ਲੱਗਦਾ ਥੋੜੇ ਦਿਨ ਹੀ ਲੱਗਦੇ ਆ, ਉਦਾਂ ਇੱਥੇ ਟੈਸਟ ਦੀ ਡੇਟ ਔਖੀ ਮਿਲਦੀ ਆ। ਓਕੇ ਓਕੇ, ਉੱਧਰ ਤਾਂ ਭਾਵਾਂ ਅਗਲੇ ਦਿਨ ਲੈ ਲਓ ਜਦੋਂ ਤੁਹਾਡਾ ਘੰਟੇ ਪੂਰੇ ਹੋ ਜਾਂਦੇ ਆ। ਠੀਕ ਆ, ਤੇ ਹੁਣ ਜਿੱਦਾਂ ਫਿਰ ਅਲਬਰਟਾ ਜਦੋਂ ਆਪਣਾ ਜੀ ਬਣ ਗਿਆ, ਉਸ ਤੋਂ ਬਾਅਦ ਅਲਬਰਟਾ ਫਿਰ ਕੀ ਕਰਨਾ ਹੁੰਦਾ ਉੱਥੇ? ਡੀਜ਼ਡ ਹੈ ਨਾ? ਨਹੀਂ, ਮੰਨ ਲਓ ਕਿ ਜਦੋਂ ਤੁਹਾਡਾ ਜੀ ਲਾਇਸੈਂਸ ਬਣ ਗਿਆ ਤੇ ਤੁਸੀਂ ਸਿੱਧਾ ਵੀ ਉਹ ਵੀ ਬਣਾ ਸਕਦੇ ਆ, ਪਰ ਸਿੱਧਾ ਵੀ ਬੈਟਰ ਇਹੀ ਹੈ ਵੀ ਜੇ ਟਰੱਕ ਦਾ ਹੀ ਬਣਾਓ, ਕਿਉਂਕਿ ਉਹਦੇ ਵਿੱਚ ਜਦੋਂ ਕਲਾਸ 1 ਲਾਇਸੈਂਸ ਬਣ ਜਾਂਦਾ ਜਾਂ AZ ਤੇ ਉਹ ਮਤਲਬ ਆਪਾਂ ਕੁਝ ਵੀ ਚਲਾ ਸਕਦੇ ਮੋਟਰਸਾਈਕਲ ਤੋਂ ਬਿਨਾ, ਹੈ ਨਾ? ਓਕੇ ਓਕੇ ਓਕੇ, ਪਰ ਇੱਕ ਡਬਲ ਨਹੀਂ ਚਲਾ ਸਕਦੇ, ਉਹਦੀ ਵੱਖਰੀ ਟ੍ਰੇਨਿੰਗ ਹੁੰਦੀ ਹੈ ਹਰੇਕ ਕੰਪਨੀ ਵੱਲੋਂ, ਹੈ ਨਾ? ਤੇ ਤਾਂ ਕਰਕੇ
ਉਹੀ ਬਣਾਉਣਾ ਬੈਟਰ ਆ ਤੇ ਉਹੀ ਬਣਾਵੇ ਨਾਲੇ ਪੈਸੇ ਬਚਦੇ ਨਾਲੇ ਉਦਾਂ ਵੀ ਕਿਉਂਕਿ ਬਾਅਦ 'ਚ ਜੇ ਬੰਦਾ ਸੋਚਦਾ ਆ ਵੀ ਪਹਿਲਾਂ ਕਈ ਬੰਦੇ ਇੱਦਾਂ ਬਣਾਉਂਦੇ ਡੀ ਜ਼ੈੱਡ ਬਣਾਉਣ ਲੱਗ ਜਾਂਦੇ ਆ ਉਹਦੇ ਨਾਲ ਬੈਟਰ ਵੀ ਸਿੱਧਾ ਆਹੀ ਬਣਾਵੇ ਕਿਹੜਾ ਵੀ ਆਪਣੇ ਏ ਜ਼ੈੱਡ ਲਾਇਸੈਂਸ ਅੱਛਾ ਸਿੱਧਾ ਏ ਜ਼ੈੱਡ ਹੀ ਬਣਾਵੇ ਹਾਂ ਹਾਂਜੀ ਆਪਣਾ ਫਿਰ ਹੁਣ ਏ ਜ਼ੈੱਡ ਬਣ ਗਿਆ ਹੈ ਨਾ ਸਮਝ ਲਓ ਆਪਾਂ ਜੀਵ ਤੋਂ ਬਾਅਦ ਹੁਣ ਏ ਜ਼ੈੱਡ ਬਣਾ ਲਿਆ ਏ ਜ਼ੈੱਡ ਜਿੱਦਾਂ ਆਪਾਂ ਨੂੰ ਸਿਖਾਉਂਦੇ ਆ ਨਾ ਸਾਰਾ ਏਅਰ ਬ੍ਰੇਕ ਵੀ ਹੁੰਦੀ ਆ ਏ ਜ਼ੈੱਡ ਦੇ ਨਾਲ ਤੇ ਉਸ ਤੋਂ ਬਾਅਦ ਚੋਂ ਫਿਰ ਅਗਲਾ ਸਟੈਪ ਕੀ ਹੁੰਦਾ ਜਦੋਂ ਲਾਇਸੈਂਸ ਬਣ ਗਿਆ ਹਾਂਜੀ ਹੁਣ ਸਮਝ ਲਓ ਆਪਣਾ ਏ ਜ਼ੈੱਡ ਹੋ ਗਿਆ ਨਾ ਕੰਪਲੀਟ ਸਾਰਾ ਪ੍ਰੋਸੈਸ ਏ ਜ਼ੈੱਡ ਤੱਕ ਉਸ ਤੋਂ ਬਾਅਦ ਚ ਕੀ ਹੋਣਾ ਉਸ ਤੋਂ ਬਾਅਦ ਜੋਬ ਜੋਬ ਲੱਭੋ ਕੋਈ ਅੱਛਾ ਮਤਲਬ ਏ ਜ਼ੈੱਡ ਸਿੱਧਾ ਹੋ ਲਾਇਸੈਂਸ ਹੀ ਹੁੰਦਾ ਆ ਹਾਂ ਏ ਜ਼ੈੱਡ ਲਾਇਸੈਂਸ ਹੀ ਹੁੰਦਾ ਓਕੇ ਮਤਲਬ ਜੀ ਤੁਹਾਡੇ ਕਹਿਣ ਦਾ ਜੇ ਗੱਡੀ ਦਾ ਪਹਿਲਾਂ ਬਣਾ ਕੇ ਜੀ ਤੱਕ ਫਿਰ ਬਸ ਏ ਏਅਰ ਬ੍ਰੇਕਾਂ ਵਾਲਾ ਦੇਖ ਕੇ ਫਿਰ ਆਪਾਂ ਏ ਜ਼ੈੱਡ ਦੇਣਾ ਹੁੰਦਾ ਫਿਰ ਆਪਾਂ ਟਰੱਕ ਚਲਾਉਣ ਦੇ ਹੋ ਜਾਂਦੇ ਆ ਮਤਲਬ ਕਹਿਣ ਦਾ ਭਾਵ ਇਹ ਪੂਰਾ ਪ੍ਰੋਸੈਸ ਹੈਗਾ 2-3 ਸਾਲ ਦਾ ਹੀ ਪ੍ਰੋਸੈਸ ਆ ਨਾ 2 ਸਾਲ ਚ ਬਣ ਜਾਂਦਾ ਨਹੀਂ ਸ਼ੁਰੂ ਤੋਂ ਪੁੱਛਦਾ ਵੀ ਹਾਂ ਸ਼ੁਰੂ ਤੋਂ ਜੀਵਨ ਤੋਂ ਹਾਂ ਜੇ ਮੰਨ ਲਓ ਤੁਹਾਡੇ ਤੋਂ ਐਕਸਪੀਰੀਅੰਸ ਹੈਗਾ ਆ ਇੰਡੀਆ ਦਾ ਵੀਜ਼ਾ ਜੇ ਕੁਛ ਇੱਧਰ ਪੁਰਾਣਾ ਫਿਰ ਤਾਂ ਇੰਨੇ ਕੁ ਚਿਰ ਦਾ ਹੀ ਆ ਇੱਦੂ ਵੀ ਥੋੜ੍ਹਾ ਹੀ ਆ ਜੇ ਸਿੱਧਾ ਤੁਸੀਂ ਜੀ ਲਈ ਐਲੀਜੀਬਲ ਹੋ ਜਾਂਦੇ ਡਿਪੈਂਡ ਕਰਦਾ ਯਾਰ ਹਰੇਕ ਦਾ ਕੇਸ ਥੋੜ੍ਹਾ ਜਿਹਾ ਜਿਹੜਾ ਤੁਸੀਂ ਇੰਡੀਆ ਤੋਂ 2 ਸਾਲ ਦਾ ਐਕਸਪੀਰੀਅੰਸ ਲੈ ਕੇ ਆਉਂਦੇ ਗੱਡੀ ਚਲਾਉਣ ਦਾ ਫਿਰ ਤੁਸੀਂ ਸਿੱਧਾ ਇੱਥੇ ਹਾਈਵੇ ਵਾਲਾ ਟੈਸਟ ਦੇ ਸਕਦੇ ਹਾਈਵੇ ਦਾ ਟੈਸਟ ਦੇ ਸਕਦੇ ਨਾ ਤੁਹਾਨੂੰ ਜੀਵਨ ਦੇਣ ਦੀ ਲੋੜ ਹੈ ਜੀ 2 ਸਿੱਧਾ ਤੁਸੀਂ ਜੀਵਨ ਦੇਣਾ ਪੈਣਾ ਆ ਜੀਵਨ ਦੇਣਾ ਪੈਣਾ ਹਾਂ ਜੇ ਸਿੱਧਾ ਤੁਸੀਂ ਜੀ ਲਈ ਐਲੀਜੀਬਲ ਹੋ ਜਾਣਾ ਤੇ ਜੀ ਪਾਸ ਕਰਕੇ ਤੁਸੀਂ ਭਾਵੇਂ ਅਗਲੇ ਦਿਨ ਚਲ ਜਾਓ ਏਅਰ ਬ੍ਰੇਕ ਦਾ ਦੇਣਾ ਅਗਲੇ ਦਿਨ ਆਪਾਂ ਫਿਰ ਆਪਣਾ ਟਰੱਕ ਦਾ ਪ੍ਰੋਸੈਸ ਸ਼ੁਰੂ ਕਰ ਸਕਦੇ ਸ਼ੁਰੂ ਕਰ ਸਕਦੇ ਤੁਸੀਂ ਇਹਦੇ ਵਿੱਚ ਇੱਦਾਂ ਦਾ ਕੋਈ ਚੱਕਰ ਨਹੀਂ ਵੀ ਕੋਈ ਸਟੂਡੈਂਟ ਆ ਕੋਈ ਵਰਕ ਪਰਮਿਟ ਦੇ ਜਾ ਪੀਆਰ ਹੋਣੀ ਚਾਹੀਦੀ ਆ ਹਾਂ ਹਾਂ ਬਸ ਉਹਦਾ ਟਰੱਕ ਦੀ ਐਕਸਪੀਰੀਅੰਸ ਹੀ ਆ ਸੌਰੀ ਲਾਇਸੈਂਸ ਤੇ ਨਾਲੇ ਜੇ ਖਰਚਾ ਦੇਖਿਆ ਜਾਵੇ ਤਾਂ 150-200 ਲੱਗਦਾ ਆਪਣਾ ਪੂਰਾ ਗੱਡੀ ਦਾ ਬਣਾਉਣ ਨੂੰ ਜੀ ਤੱਕ 200 ਤੱਕ 250 ਉਹ ਡਿਪੈਂਡ ਕਰਦਾ ਵੀ ਤੁਸੀਂ ਕਿੰਨੇ ਲਾਇਸੈਂਸ ਲੈਣੇ ਆ ਜਾਂ ਹਾਂਜੀ ਹਾਂਜੀ ਹਾਂ ਹੁਣ ਜਿੱਦਾਂ ਮੈਂ ਸਮਝ ਲਓ ਲਾਇਸੈਂਸ ਲੈਣਾ ਹੋਵੇ ਇੱਥੇ $40 $40-45 $50 ਇੱਕ ਲਾਇਸੈਂਸ ਦੇ ਲੱਗਦੇ ਆ ਅਤੇ ਜੇ ਗੱਡੀ ਲੈ ਕੇ ਜਾਣੀ ਹੋਵੇ ਉਹ ਵੀ $200 ਲੈ ਲੈਂਦੇ ਆ ਨਾਲ ਅਤੇ ਬਾਕੀ ਲਾਇਸੈਂਸ ਵਾਲੇ ਪ੍ਰੋਸੈਸ ਜਿਹੜੇ ਉਹ ਲੈਂਦੇ ਆ ਬੰਦੇ ਜਿਨ੍ਹਾਂ ਤੋਂ ਆਪਾਂ ਲਾਇਸੈਂਸ ਬਣਾਉਣਾ ਹੁੰਦਾ ਉਹ ਵੀ 150-200 ਲੈ ਲੈਂਦੇ ਫਿਰ ਹਿਸਾਬ ਨਾਲ ਤਾਂ ਆਪਣੇ ਨਹੀਂ ਉਹ ਮੈਨੂੰ ਪਤਾ ਮੈਂ ਕਿਤੇ ਤਾਂ ਅਤੇ ਉਹ ਫਿਰ 500 ਤੱਕ ਜਾਂਦੀ ਆਪਣੀ ਗੱਡੀ ਵਾਲੀ ਗੱਲ ਅਤੇ ਬਾਅਦ 'ਚੋਂ ਜੇ ਆਪਾਂ ਟਰੱਕ ਵਾਲਾ ਬਣਾਉਣਾ ਹੋਵੇ ਉਹ ਮੈਨੂੰ ਲੱਗਦਾ 5,000+ ਹੀ ਹੁੰਦਾ ਗਾ ਹਾਂ ਇੱਥੇ ਤਾਂ ਕੋਈ ਡਿਪੈਂਡ ਕਰ ਸਾਰਿਆਂ ਦਾ ਆਪਣਾ ਕੋਈ 4,000 ਕੋਈ 4,500 ਕੋਈ 5,000 ਅੱਛਾ ਮੈਂ ਇੱਥੋਂ ਬਣਾਏ ਨਹੀਂ ਅਤੇ ਉੱਧਰ ਮਹਿੰਗਾ ਬਣਦਾ ਲਾਇਸੈਂਸ ਅਤੇ ਮੈਂ ਬਣਾਇਆ ਸੀਗਾ 7,500 8,000 ਦੇ ਵਿੱਚ ਬਣਾਇਆ ਸੀਗਾ ਉੱਧਰ ਅਲਬਰਟਾ ਚ ਵੀ ਸਸਤਾ ਹੀ ਆ ਥੋੜਾ ਜਿਹਾ ਲਾਇਸੈਂਸ ਬਣਾਉਣਾ ਮਤਲਬ ਆ ਟੋਰਾਂਟੋ ਏਰੀਆ ਥੋੜਾ ਸਸਤਾ ਬਣ ਜਾਂਦਾ ਇੱਧਰ ਮਤਲਬ ਸਸਤਾ ਜੇ ਕਿਸੇ ਨੇ ਹੋਰ ਵੀ ਪ੍ਰੋਵਿੰਸ ਵਿੱਚ ਮੂਵ ਹੋਣਾ ਜਾਂ ਕਿਤੇ ਜਾਣਾ ਆ ਤੇ ਇੱਥੋਂ ਹੀ ਬਣਾ ਕੇ ਜਾਵੇ ਤੇ ਉਦਾਂ ਵੀ ਇੱਥੇ ਮੈਨੂੰ ਆਟੋਮੈਟਿਕ ਤੇ ਹੀ ਆ ਤੇ ਸੌਖਾ ਆ ਟੈਸਟ ਪਾਸ ਕਰਨਾ ਵੀ ਸੌਖਾ ਆ ਤੇ ਉਦਾਂ ਵੀ ਸਸਤਾ ਆ ਠੀਕ ਆ ਠੀਕ ਜੋ ਆਪਾਂ ਉਹ ਚਲਾ ਕੇ ਦੇਖਦੇ ਆ ਨਾ ਤੂੰ ਟੈਸਟ ਲੈਂਦੇ ਉਹ ਕੀ ਕਰਾਉਂਦੇ ਆ ਆਪਣੇ ਤੋਂ ਟੈਸਟ ਵਿੱਚ ਪਹਿਲਾਂ ਤਾਂ ਉਹਨਾਂ ਨੇ ਮਤਲਬ ਸਾਰਾ ਉਹ ਚਲਾਉਣ ਤੋਂ ਪਹਿਲਾਂ ਵੀ ਦੇਖਣਾ ਤੁਹਾਡਾ ਪ੍ਰੀ ਟ੍ਰਿਪ ਇੰਸਪੈਕਸ਼ਨ ਕਰਾਉਣੀ ਹੈ ਸਾਰੀ ਟਰੈਕਟਰ ਟ੍ਰੇਲਰ ਦੀ ਹਾਂਜੀ ਫਿਰ ਤੁਹਾਡੇ ਤੋਂ ਉਹ ਹੁੱਕ ਕਰਵਾ ਕੇ ਦੇਖਣਾ ਉਹਨਾਂ ਨੇ ਵੀ ਸਹੀ ਹੁੱਕ ਕਰਦਾ ਫਿਰ ਟਰੱਕ ਨਾਲ ਟਰਾਲਾ ਜੋੜ ਜੋੜ ਕੇ ਦੇਖਣਾ ਸਹੀ ਕਰਦਾ ਫਿਰ ਏਅਰ ਬ੍ਰੇਕਾਂ ਤੋਰਨ ਤੋਂ ਪਹਿਲਾਂ ਕਰਾ ਕੇ ਦੇਖਣੀਆਂ ਵੀ ਹੈ ਨਾ ਕੀ ਕਰਦਾ ਆ ਜਾਂ ਸਾਰਾ ਕੁਛ ਸਹੀ ਵਰਕ ਕਰਦਾ ਆ ਕਿਉਂਕਿ ਰੋਡ ਤੋਂ ਚੱਲਣ ਤੋਂ ਪਹਿਲਾਂ ਵੀ ਇਹ ਜ਼ਰੂਰੀ ਹੁੰਦੀਆਂ ਚੀਜ਼ਾਂ ਕਰਨੀਆਂ ਨਾ ਸੇਫਟੀ ਲਈ ਬਾਅਦ ਚੋਂ ਬਾਅਦ ਚੋਂ ਫਿਰ ਉਹਨੇ ਰੋਡ 'ਤੇ ਲੈ ਜਾਣਾ ਤੁਹਾਨੂੰ ਹੈ ਨਾ ਫਿਰ ਰੋਡ 'ਤੇ ਮਤਲਬ ਪਤਾ ਨਹੀਂ 50 ਪੁਆਇੰਟ ਦਿੰਦੇ ਪਤਾ ਨਹੀਂ ਕਿੰਨੇ ਵੀ ਕਿਸੇ ਗਲਤੀ ਦੇ ਮਤਲਬ 10 ਹੁੰਦੇ ਕਿਸੇ 5 ਜੇ ਤੁਸੀਂ ਮੇਜਰ ਨਹੀਂ ਕੋਈ ਗਲਤੀ ਕਰਦੇ ਜੇ ਮੇਜਰ ਗਲਤੀ ਕਰ ਦਿੰਦੇ ਜਾਂ ਜਿੱਦਾਂ ਵੀ ਰੋਕ ਕੇ ਤੁਸੀਂ ਪਾਰਕਿੰਗ ਬ੍ਰੇਕ ਨਹੀਂ ਖਿੱਚੀ ਉੱਤੇ ਹੀ ਉੱਤਰ ਗਏ ਫਿਰ ਤਾਂ ਸਿੱਧਾ ਫੇਲ ਆ ਤੁਸੀਂ ਉਹ ਮੇਜਰ ਟਰੱਕ ਟ੍ਰੇਲਰ ਰੋੜ ਸਕਦਾ ਅੱਛਾ ਅੱਛਾ ਜੇ ਛੋਟੀ ਮੋਟੀ ਗਲਤੀ ਕਰਕੇ ਤੁਹਾਡੇ 50 ਤੋਂ ਘੱਟ ਬਣਦੇ ਆ ਫਿਰ ਤੁਸੀਂ ਰੋਡ ਕਲੀਅਰ ਕਰ ਜਾਂਦੇ ਆ ਫਿਰ ਬਾਅਦ ਵਿੱਚ ਮਤਲਬ ਬੈਕਿੰਗ ਦਾ ਆਉਂਦਾ ਆ ਅਖੀਰ ਦੇ ਸਭ ਤੋਂ ਅਤੇ ਬੈਕਿੰਗ ਸਭ ਤੋਂ ਔਖੀ ਹੁੰਦੀ ਆ ਮੈਨੂੰ ਲੱਗਦਾ ਰਿਵਰਸ ਪਾਰਕ ਹਾਂ ਮਤਲਬ ਸਿਖਾ ਦਿੰਦੇ ਆ ਵੀ ਸਿੱਖੇ ਦੇ ਹੀ ਆ ਸਾਰਾ ਕੁਝ ਇੱਦਾਂ ਦਾ ਔਖਾ ਹੀ ਆ ਅਤੇ ਇੱਥੇ ਨਹੀਂ ਮੈਨੂੰ ਪਤਾ ਉੱਥੇ 2 ਤਰ੍ਹਾਂ ਦੀ ਬੈਕਿੰਗ ਤੂੰ ਵੀ ਕਰਨੀ ਪੈਂਦੀ ਆ ਅੱਛਾ ਵੀ ਇੱਕ ਬਲਾਈਂਡ ਤੋਂ ਲਵਾਉਂਦੇ ਆ ਅਤੇ ਉੱਧਰ ਮੈਂ ਅਲਬਰਟੇ ਦੀ ਗੱਲ ਕਰਦਾ ਅਤੇ ਇੱਕ ਦੂਜੀ ਪਰਪੈਂਡੀਕੁਲਰ ਜਿਹੜੇ
ਕਰਵਾਉਂਦੇ ਆ ਤੇ ਉਹ 20 ਮਿੰਟ ਦਾ ਟਾਈਮ ਲੈਂਦੇ ਆ। ਅੱਛਾ 20 ਮਿੰਟ ਦਾ ਟਾਈਮ ਚ ਕਰਨੀ ਕਰਨੀ ਤੇ ਉਹ ਚੇਂਜ ਕਰਦੇ ਰਹਿੰਦੇ ਵਿੱਚ ਕਈ ਵਾਰੀ ਮਤਲਬ ਪੁੱਲ ਦੇ ਦਿੰਦੇ ਵੀ ਤੁਸੀਂ ਇੰਨੀ ਵਾਰੀ ਪੁੱਲ ਕਰ ਸਕਦੇ ਆ ਵੀ ਅੱਗੇ ਪਿੱਛੇ ਕਈ ਵਾਰੀ ਮਤਲਬ ਕੋਈ ਲਿਮਿਟ ਹੁੰਦੀ ਵੀ ਨਹੀਂ। ਅੱਛਾ ਅੱਛਾ ਫਿਰ ਜੇ ਉਹ ਤੁਸੀਂ ਪਾਸ ਕਰਦੇ ਨੇ ਬਸ ਤੇ ਠੀਕ ਆ। ਤੁਹਾਡੀ ਕਹਿਣ ਦਾ ਓਵਰਆਲ ਮਤਲਬ ਜ਼ਿਆਦਾ ਔਖਾ ਵੀ ਨਹੀਂ ਗਾ ਪਰ ਸੌਖਾ ਵੀ ਨਹੀਂ ਗਾ। ਹਾਂ ਸਿੱਖਣ ਤੇ ਆ ਸਾਰਾ ਕੁਛ ਵੀ ਤੇ ਇੱਕ ਡਿਪੈਂਡ ਕਰਦਾ ਬੰਦਾ ਹੁਣ ਕਈ ਉਧਰੋਂ ਚਲਾ ਕੇ ਆਏ ਹੁੰਦੇ ਹਨਾ ਸਾਰਾ ਕੁਛ ਜਿਹਨਾਂ ਨੇ ਗੱਡੀ ਗੁੱਡੀ ਵਾਧੂ ਚਲਾਈ ਹੋਵੇ ਥੋੜੇ ਸੌਖ ਹੋ ਜਾਂਦੇ ਆਪਣੇ ਉਧਰ ਖੇਤੀਬਾੜੀ ਵਾਲੇ ਜਿਹੜੇ ਬੰਦੇ ਆ ਤੇ ਉਹ ਚਲਾਉਂਦੇ ਰਹਿੰਦੇ ਆ ਤੇ ਹੁੰਦਾ ਇੰਨਾ ਮਤਲਬ ਬੈਕਿੰਗ ਬੁਕਿੰਗ ਦਾ ਕੋਈ ਚੱਕਰ ਨਹੀਂ ਪੈਂਦਾ। ਹੁਣ ਮੇਰੇ ਯਾਰ ਕਹਿੰਦੇ ਜਿੱਦਾਂ ਕੁਛ ਚਲਾਇਆ ਨਹੀਂ ਬਾਹਲੀ ਗੱਡੀ ਵੀ ਚਲਾਈ ਤਾਂ ਥੋੜੀ ਔਖ ਹੋਊਗੀ। ਕਾਫੀ ਫਰਕ ਪੈ ਜਾਂਦਾ ਇਸ ਕਰਕੇ ਟੋਰਾਂਟੋ ਬਣਾ ਸਕਦੇ ਆ ਬ੍ਰੈਂਪਟਨ ਮਿਸੀ ਦਾ ਇੱਥੇ ਆ ਕੇ ਤੁਸੀਂ ਟਰੱਕ ਦਾ ਲਾਇਸੈਂਸ ਬਣਾ ਸਕਦੇ ਆ। ਤੇ ਭਾਜੀ ਇਹ ਤਾਂ ਹੋਇਆ ਜੋ ਲਾਇਸੈਂਸ ਦਾ ਨਾ ਪ੍ਰੋਸੈਸ ਤੇ ਉਦੋਂ ਤੁਸੀਂ ਇਹ ਦੱਸੋ ਤੁਹਾਡਾ ਰੂਟੀਨ ਕਿੱਦਾਂ ਹੁੰਦਾ ਨਾ ਟਰੱਕ ਵਾਲਿਆਂ ਦਾ ਇਹ ਸਾਰੇ ਪੰਜਾਬੀਆਂ ਨੂੰ ਬਹੁਤ ਸ਼ੌਂਕ ਹੁੰਦਾ ਟਰੱਕ ਚਲਾਉਣਾ ਦੱਸ ਵੀ ਦਿਓ ਕੀ ਕੁਛ ਹੁੰਦਾ ਤੁਸੀਂ ਪੂਰੇ ਦਿਨ ਚ ਕੀ ਕਰਨਾ ਹੁੰਦਾ? ਮੈਂ ਪੂਰੇ ਦਿਨ ਵਿੱਚ ਜਿਹੜਾ ਹੁਣ ਤੁਸੀਂ ਟਰੱਕ ਚਲਾ ਲਿਆ ਆਪਣਾ ਖਾਣਾ ਪੀਣਾ ਕਿੱਦਾਂ ਕਰਦੇ ਆ ਤੁਸੀਂ? ਖਾਣਾ ਪੀਣਾ ਕੋਈ ਜੀ ਹਫਤਾ ਮੈਂ ਸੁਣਿਆ ਕਈ ਬਾਹਰ ਰਹਿੰਦੇ ਟਰੱਕ ਵਾਲੇ ਖਾਣਾ ਪੀਣਾ ਵੀ ਲੈ ਜੇ ਪਹਿਲਾਂ ਅਸੀਂ ਇੱਥੋਂ ਲੈ ਜਾਈਦਾ ਹਨਾ ਹਾਂਜੀ ਇੱਥੋਂ ਮਿਲ ਜਾਂਦਾ ਜਾਂ ਬਣਾ ਲੈ ਕਈ ਬਣਾਉਂਦੇ ਆ ਕਈ ਲੈ ਜਾਂਦੇ ਮੈਂ ਤਾਂ ਵੀ ਲੈ ਜਾਂਦਾ ਹੁੰਦਾ ਨਾ ਇੱਥੋਂ ਲੈ ਕੇ ਪੈਕ ਕਰਕੇ ਬੈਗ ਨਾਲ ਰੱਖ ਲੈਣਾ ਹਨਾ ਤਿੰਨ ਚਾਰ ਦਿਨ ਦਾ ਜੋ ਵੀ ਹਨਾ ਆਪਣੇ ਜ਼ਰੂਰੀ ਜ਼ਰੂਰੀ ਹੁੰਦਾ ਸਮਾਨ ਤੇ ਉਹ ਲੈ ਜਾਈਦਾ ਤੇ ਆਪਣੇ ਫਿਰ ਸਮਾਨ ਲੈ ਜਾਈਦਾ ਤੇ ਉਹ ਵੀ ਬਸ ਉਹੀ ਜੋ ਤੇ ਵਾਸ਼ਰੂਮ ਵਗੈਰਾ ਕਿਦਾਂ ਉਹ ਰਾਸ ਰੈਸਟੋਰੈਂਟ ਰੱਖ ਕੇ ਵਾਸ਼ਰੂਮ ਕੈਨੇਡਾ ਕੈਨੇਡਾ ਥੋੜੀ ਜਿਹੀ ਹੁੰਦੀ ਦਿੱਕਤ ਅਮੈਰੀਕਾ ਵਧੀਆ ਆ ਹਰੇਕ 30-40 ਕਿਲੋਮੀਟਰ ਬਾਅਦ ਰੈਸਟ ਏਰੀਆ ਆ ਜਾਂਦਾ ਬਾਕੀ ਪੰਪ ਵੱਖਰੇ ਆ ਗੈਸ ਸਟੇਸ਼ਨ ਜਿਹੜੇ ਪੰਪ ਸਟੇਸ਼ਨ ਜਾ ਕੇ ਉੱਥੇ ਉੱਧਰ ਨੂੰ ਵਧੀਆ ਆ ਅਮਰੀਕਾ ਸਿੰਗਲ ਵੀ ਚੱਲਦੇ ਕਈ ਬੰਦੇ ਸਿੰਗਲ ਦੀ ਬੁੱਕ ਡਿਫਰੈਂਟ ਆ ਜਿੱਦਾਂ ਹੁਣ ਉੱਥੇ ਅਮੈਰੀਕਾ 11 ਘੰਟੇ ਚਲਾ ਸਕਦੇ ਆ ਨਾ। ਅੱਛਾ ਜੀ ਤੇ ਔਨ ਡਿਊਟੀ ਪਾ ਕੇ 14 ਘੰਟੇ ਹੁੰਦੇ ਆ ਤੇ ਠੀਕ ਹੈ ਜੀ ਔਨ ਡਿਊਟੀ ਆਫ ਡਿਊਟੀ ਪਾ ਕੇ ਮਤਲਬ ਇੱਕ ਨੇ ਸੌ ਜਾਣਾ ਇੱਕ ਨੇ ਉੱਠਿਆ ਹਾਂ ਇੱਕ ਨੇ ਸੌ ਜਾਣਾ ਵੀ ਇੱਕ ਨੇ ਮਤਲਬ ਇੱਦਾਂ। ਅੱਛਾ ਅੱਛਾ ਜੇ ਸਿੰਗਲ ਚੱਲਦੇ ਫਿਰ ਤਾਂ ਵੀ ਨੀਂਦ ਨੂੰ ਵਧੀਆ ਪੂਰੀ ਹੋ ਜਾਂਦੀ। ਅੱਛਾ ਤੇ ਬਸ ਇੱਦਾਂ ਹੀ ਆ ਰੂਟੀਨ। ਅੱਛਾ ਆਹੀ ਆ ਮਿਹਨਤ ਵਾਲਾ ਕੰਮ ਆ ਲੱਤਾਂ ਰਹਿ ਜਾਂਦੀਆਂ ਹੋਣੀਆਂ ਹਨਾ ਕਿੱਦਾਂ ਮਤਲਬ ਬੈਠਾ ਬੈਠਾ ਬੰਦਾ ਥੱਕ ਜਾਂਦਾ ਹੋਣਾ ਨਾ ਇੱਦਾਂ ਲੱਗਦਾ ਵੀ ਸੌਖਾ ਆ ਪਰ ਮਿਲਦੇ ਆ ਜੀ ਅਗਲੇ ਵੀਡੀਓ ਚ ਉਨੇ ਚੱਲੀ ਤੁਹਾਡਾ ਬਾਬਾ ਧੰਨਵਾਦ ਇੱਦਾਂ ਦੇਖਦੇ ਰਹੋ ਵੀਡੀਓ ਤੇ ਮਿਲਦੇ ਆ ਜੀ ਅਗਲੇ ਵੀਡੀਓ ਚ ਉਨੇ ਚੱਲੀ ਤੁਹਾਡਾ ਬਾਬਾ ਧੰਨਵਾਦ ਇੱਦਾਂ ਦੇਖਦੇ ਰਹੋ ਵੀਡੀਓ ਤੇ ਨਵੀਂ ਤੋਂ ਨਵੀਂ ਇਨਫੋਰਮੇਟਿਵ ਵੀਡੀਓ ਲੈ ਕ
ਹੋਰ ਇਦਾਂ ਹੀ ਨਵੀਆਂ ਵੀਡੀਓ ਲੈ ਕੇ ਆਉਂਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।